हेलो गाइस, गुड मॉर्निंग। होर की हाल चाल है जी? थोड़े सारे दे ठीक हो? चढ़ती गला चो जी। तो भाई राती अपने नू लेट हो गया सीगा, है ना, राती, क्योंकि अपना सीजन साहब चले गए। सीजन साहब तो दर्शन वेले करके फिर अपने घर आए, तो हुण बज चुके हैं भाई 10। मैं सही गल दसा 10 बज गए हैं। थोड़ा उठन नू लेट हो गए अज, क्योंकि भाई थकान इन्नी हो गई सी ना, पूरे दिन थकान है ना। उते समागमां च सवेर तो लैके रात तक हाजिर होए, फिर उदे बाद फिर सीजगढ़ साहब चले गए। सीजगढ़ साहब तो घर आया, तो घर आ गए हूँ। अपना आराम रूम थोड़ा जहा हो गया, तो हूँ काम भी अपने को आया पे है ना। तो की करना, असी तैयार श्यार हो गए, नाश्ता पानी असी करांगे नहीं अज, थले चलते हैं। क्यों नहीं करांगे मैं तुहानू दस दिंदा वा, क्योंकि मैडम तो प्रताप के पेपर खत्म हो गए सीगे, तो प्रताप चले गई अपनी नानी वाल, मैं उधर गया सीगा। तो फिर ए भी कहते कि आप भी चलते हैं, तो आ चले गए अपने मम्मी वाल। ठीक है जी, तो प्रताप और मम्मी और मेरी मैडम जी है नहीं घर, तो मैं है कला। तो हूँ मैं जाना दुकान पर पहले, तो क्योंकि फोन वजी जाते काम वास्ते, तो अपना काम वूम देखिए, तो नाश्ता पानी जो भी करना होएगा वो थले ही वेखा हूँ। जो करना है करना है कि नहीं करना आ भी नहीं पता है ना, अपना तो एवं चली जाता है, खाइए ना खाइए चली जाता बस कोई ना। तो तैयार व्यार हो गया सीगा मैं अज, फिर मैं शर्ट पा ली है, किदा दी लग रही है जरूर दस देना मैनू शर्ट पाई हुई मेरे ते है ना। तो चलते हैं बाकी थले, मिलते हैं दुकान ओपन करते हैं, तो करते हैं अपना अज का दिन की शुरुआत थोड़े नाल। जो मर्जी कहो भाई, मैं कहना समागम से इन्ना आनंद आया ना, इन्ना आनंद आया, फौज इन्नी उतरी, वाह फौज उतरी, तो साढ़े सबसक्राइबर भी बड़े सारे आए थे, मिले जुले सारे वधिया नज़ारे थे। आ गए थले, आप चाबी ले लीए दुकान की, तो जी दुकान ओपन हो चुकी है अपनी। साडा मंदिर है जी, वाहेगुरु जी का खालसा वाहेगुरु जी की फतेह। चलो जी हुण आपां सफाई करदे आं ते धूप बत्ती वगैरह करदे आं जी। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। आ गया जी प्रेशर पंप है ना, तो आदे नाल असी कोयल च प्रेशर पाया, तो आ देखो हुण तुहानूं मैं लीकेज दिखाना, लीकेज होंदी कि है, आ देखो आ लीकेज है जी, आ बॉयल सारे है ना, तो आ पाइप जिहड़े है ना लीक हो गए जी, आ देखो किन्नी मोटी लीकेज है, और यह पहले भी रिपेयरिंग हो चुकी है, यह दोबारा रिपेयरिंग होने लिए आया हूँ, तो जो पहला रिपेयरिंग हो जाए फिर वो बाद दोबारा लीकेज आ जाए ना, फिर जी यदि कंडीशन जी कोयल की बहुत खराब हो जाती है, तो फिर उस पोजिशन ना कोयल में चेंज करना ही बनता है, तो जी पूरी कोयल है आप पूरी चेंज करा आप हूँ। हाँ जी सानू लीकेज वगैरह मिल चुकी है जी, तो कूलिंग कोयल के अंदर है ना। अज मैं गल करदा तुहाडे नाल छोटी जी कि गैस लीकेज क्यों होंदी है। ज़्यादातर कस्टमर कहते हैं भाई साढ़ा एक साल ए सी चलिया, दो साल चलिया, ए सी जिन्ना मर्जी चलिया होए, पर जी लीकेज की प्रॉब्लम है वो आनी आनी है, क्योंकि अजकल दे एसियां पहली गल तो क्वालिटी जी बहुत डाउन करती है, पैसे वधाई जा रहे हैं तो क्वालिटी जी डाउन हो जा रही है बहुत ज़्यादा ए सिया की। दूजी गल है जिमें हमने मैं कूलिंग कोयल से तुम्हें लीकेज दिखाई है ना, तो लीकेज की वजह की होंगी है, लीकेज की वजह होंगी है जब ए सी कंडीशन के अंदर वर्क कंडीशन के अंदर होंगे, ए सी चल रहा होंगे अपना, तो जी गैस है, गैस का प्रेशर इन्ना तेज होंगे ना
ਕਿ ਉਹ ਜਿਹੜਾ ਕਾਪਰ ਪਾਈਪ ਹੁੰਦੇ ਆ ਗੈਸ ਇੱਦਾਂ ਚੱਲਦੀ ਹੈ ਕੂਲਿੰਗ ਕੋਇਲ ਦੇ ਅੰਦਰ ਇੱਦਾਂ ਅਤੇ ਜਦੋਂ ਗੈਸ ਚੱਲਦੀ ਹੈ ਨਾ ਗੈਸ ਦਾ ਪ੍ਰੈਸ਼ਰ ਇੰਨਾ ਹੁੰਦਾ ਅਤੇ ਗੈਸ ਜਦੋਂ ਇੱਦਾਂ ਮੁੜਦੀ ਹੈ ਯੂ ਟਰਨ ਲੈਂਦੀ ਹੈ ਅਤੇ ਉਹ ਗੈਸ ਉੱਥੇ ਜਦੋਂ ਵੱਜਦੀ ਹੈ ਨਾ ਅਤੇ ਉਹ ਵੱਜਣ ਦੇ ਕਰਕੇ ਜਿਹੜਾ ਉਹ ਕੋਪਰ ਨੂੰ ਕਮਜ਼ੋਰ ਕਰਦੀ ਰਹਿੰਦੀ ਹੈ ਜਦੋਂ ਪ੍ਰੈਸ਼ਰ ਨਾਲ ਆਪਾਂ ਇੱਕ ਚੀਜ਼ ਇੱਕ ਜਗ੍ਹਾ 'ਤੇ ਮਾਰਾਂਗੇ ਨਾ ਵਾਰ ਵਾਰ ਅਤੇ ਉਹ ਕੀ ਹੋਏਗਾ ਉਹ ਚੀਜ਼ ਕਮਜ਼ੋਰ ਹੁੰਦੀ ਰਹਿੰਦੀ ਹੈ ਅਤੇ ਉਹਦੇ ਕਰਕੇ ਜਿਹੜੀ ਇਹ ਲੀਕੇਜ ਆਪਣੇ ਆਪ ਆਟੋਮੈਟਿਕ ਹੀ ਗੈਸ ਦੇ ਪ੍ਰੈਸ਼ਰ ਨਾਲ ਇਸ ਕੂਲਿੰਗ ਕੋਇਲ ਜਾਂ ਕੰਡੈਂਸਰ ਦੇ ਅੰਦਰ ਲੀਕੇਜ ਆ ਜਾਂਦੀ ਹੈ ਅਤੇ ਇਹ ਪ੍ਰੋਬਲਮ ਹਰੇ ਸੀ ਜਾਂਦੀ ਹੈ। ਦੂਜੀ ਕੂਲਿੰਗ ਕੋਇਲ ਜਿਹੜੀ ਗਿੱਲੀ ਜ਼ਿਆਦਾ ਹੁੰਦੀ ਹੈ ਕਿਉਂਕਿ ਉਹ ਠੰਡੀ ਹੁੰਦੀ ਹੈ ਕੂਲਿੰਗ ਕੋਇਲ ਅਤੇ ਕੂਲਿੰਗ ਕੋਇਲ ਠੰਡੀ ਹੋਣ ਕਰਕੇ ਕੋਪਰ ਜਿਹੜਾ ਹੈ ਗਿੱਲਾ ਹੋ ਕੇ ਜਲਦੀ ਕਮਜ਼ੋਰ ਹੁੰਦਾ ਅਤੇ ਆਹ ਪ੍ਰੋਬਲਮ ਜਿਹੜੀ ਹੈ ਇਸ ਲਈ ਸਾਨੂੰ ਫੇਸ ਕਰਨੀ ਪੈਂਦੀ ਹੈ। ਅਤੇ ਹੁਣ ਅਸੀਂ ਇਹਦੀ ਜਿਹੜੀ ਹੈ ਕੂਲਿੰਗ ਕੋਇਲ ਚੇਂਜ ਕਰਾਂਗੇ, ਪੂਰਾ ਪੀਸ ਹੈ ਉਹਨੂੰ ਚੇਂਜ ਕਰਾਂਗੇ ਕਿਉਂਕਿ ਪਿਛਲੇ ਸਾਲ ਅਸੀਂ ਇਹ ਰਿਪੇਅਰਿੰਗ ਕੀਤਾ ਸੀ, ਇਸ ਸਾਲ ਫਿਰ ਲੀਕੇਜ ਆ ਚੁੱਕੀ ਹੈ ਅਤੇ ਇਹ ਹੁਣ ਜਿਹੜੀ ਹੈ ਕੂਲਿੰਗ ਕੋਇਲ ਖਰਾਬ ਹੋ ਚੁੱਕੀ ਹੈ, ਇਹਨੂੰ ਨਵੀਂ ਪਾਵਾਂਗੇ। ਬਾਕੀ ਹੁਣ ਮੰਮੀ ਦਾ ਫੋਨ ਆ ਗਿਆ ਘਰੋਂ ਅਤੇ ਮਾਤਾ ਕਹਿੰਦੀ ਹੈ ਰੋਟੀ ਖਾ ਲਾ ਅਤੇ ਮੰਮੀ ਨੇ ਰੋਟੀ ਬਣਾਈ ਹੋਈ ਹੈ, ਦੇਖਦੇ ਹਾਂ ਕੀ ਸਬਜ਼ੀ ਹੈ ਔਰ ਕੀ ਹੈ ਅਤੇ ਚੱਲਦੇ ਹਾਂ ਅਤੇ ਨਾਸ਼ਤਾ ਪਾਣੀ ਕਰ ਹੀ ਲੈਂਦੇ ਹਾਂ ਆਪਾਂ, ਹੈ ਨਾ। ਥੋੜ੍ਹਾ ਬਹੁਤ ਕੰਮ ਕੀਤਾ, ਬਾਕੀ ਅਨਿਕੇਤ ਹਾਲੇ ਆਇਆ ਨਹੀਂ ਹੈ, ਉਹ ਵੀ ਆ ਜਾਏਗਾ, ਫਿਰ ਬਾਹਰ ਦਾ ਕੋਈ ਕੰਮ ਹੋਏਗਾ ਤਾਂ ਉਹ ਕਰਾਂਗੇ, ਪਹਿਲੇ ਨਾਸ਼ਤਾ ਕਰਦੇ ਹਾਂ, ਚੱਲਦੇ ਹਾਂ ਮਾਤਾ ਕੋਲ। ਉਹ ਆਈ ਹੈ, ਹਾਂਜੀ ਆ ਜਾਓ ਆ ਜਾਓ ਆ ਜਾਓ ਆ ਜਾਓ ਜੀ ਆ ਜਾਓ, ਲਓ ਜੀ ਲਓ, ਖੁੱਲ੍ਹ ਗਿਆ ਗਏ ਠੀਕ ਹੈ, ਕਿੱਦਾਂ ਭੱਜ ਭੱਜ ਕੇ ਆਉਂਦੇ ਜੀ। ਚਲੋ ਨਾਸ਼ਤਾ ਕਰਦੇ ਹਾਂ। ਹਾਂਜੀ ਬਣ ਗਈ, ਲਿਆਓ ਫਿਰ ਪਾ ਦਿਓ ਰੋਟੀ। ਆ ਚੱਕੋ ਜੀ, ਆ ਗਏ ਪਰੌਂਠੇ ਅਤੇ ਮਾਤਾ ਨੇ ਬਣਾਏ ਆਲੂ ਮਟਰ। ਚਲੋ ਵਧੀਆ ਨਾਸ਼ਤਾ ਹੋ ਜਾਣਾ ਹੁਣ ਆਪਣਾ। ਸ਼ਕੀਏ ਸਤਨਾਮ ਸ਼੍ਰੀ ਵਾਹਿਗੁਰੂ ਜੀ ਮਹਾਰਾਜ। ਸਬਜ਼ੀ ਬੜੀ ਗਰਮ ਕਰਤੀ ਮਾਤਾ ਨੇ, ਧੂੰਆਂ ਦੇਖੋ ਕਿੱਦਾਂ ਨਿਕਲਿਆ। ਹਾਂਜੀ ਖਾ ਲਈ ਆਪਾਂ ਵੀ ਰੋਟੀ ਪਾਣੀ ਤੇ ਛੱਕ ਲਿਆ ਤੇ ਹੁਣ ਮੈਂ ਨਾ ਜਰਾ ਜਾਣ ਲੱਗਾ ਬੈਗ ਚੱਕ ਲਿਆ। ਹੋਰ ਸੰਨੀ ਭਾਜੀ ਕੀ ਹਾਲ ਹੈ? ਤੇ ਵਧੀਆ, ਕਿੱਧਰ ਘੁੰਮ ਰਹੇ ਹੋ? ਚਲੋ ਵਧੀਆ, ਵਾਹਿਗੁਰੂ। ਸਾਡੇ ਸੰਨੀ ਭਾਜੀ ਫਿਰ ਕਾਫੀ ਜਾ ਰਹੇ ਨੇ ਅੱਜ, ਅੱਜ ਪੰਨਾ ਉੰਨਾ ਬਣ ਗਏ। ਸਹੀ ਹੈ ਸਹੀ ਹੈ, ਹੋਰ ਬਸ ਵਧੀਆ। ਤੁਸੀਂ ਕਿੱਧਰ? ਕੰਮ? ਮੈਂ ਕੰਮ ਤੇ ਆਪਣਾ ਚੱਲੀ ਜਾਂਦਾ ਆਪਣਾ, ਅਸੀਂ ਵੀ ਚੱਲਦੇ। ਚਲੋ ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ। ਚਲੋ ਜੀ ਮਿਲ ਰਹੇ ਹਾਂ। ਅਤੇ ਮੈਂ ਕਹਿ ਰਿਹਾ ਸੀਗਾ ਆਪਾਂ ਬੈਗ ਵਗੈਰਾ ਟੰਗ ਲਿਆ ਅਤੇ ਲਾਡੋ ਰਾਣੀ ਆਪਾਂ ਬਾਹਰ ਕੱਢ ਲਿਆ ਰੋਟੀ ਖਾਣ ਤੋਂ ਬਾਅਦ ਹੀ, ਹੈ ਨਾ। ਅਤੇ ਹੁਣ ਕਿੱਥੇ ਜਾ ਰਿਹਾ? ਮੈਂ ਜਾ ਰਿਹਾ ਜਿਹੜਾ ਕਾਂਤੀ ਨਗਰ ਘਰ ਦੇ ਕੋਲ ਹੀ ਹੈ, ਉੱਥੇ ਇੱਕ ਨਾ ਸਰਕਿਟ ਦਾ ਕੰਮ ਕਰਾਉਣਾ ਸੀਗਾ ਕੁਛ, ਅਤੇ ਉਹਦੇ ਕੋਲ ਜਾਣਾ ਅਤੇ ਉਹਨੂੰ ਪੁੱਛ ਕੇ ਆਉਣਾ ਆਪਾਂ ਹੋਜੇਗਾ ਨਹੀਂ ਹੋਏਗਾ, ਅਗਰ ਹੋਜੇਗਾ ਤਾਂ ਉਹਨੂੰ ਦੇ ਕੇ ਆਵਾਂਗੇ, ਕਿੰਨਾ ਟਾਈਮ ਲੱਗੇਗਾ ਦੇਖਦੇ ਹਾਂ, ਕੀ ਪ੍ਰੋਬਲਮ ਹੈ ਕੀ ਨਹੀਂ ਹੈ, ਚੱਲਦੇ ਹਾਂ ਹੋ ਕੇ ਆਉਂਦੇ ਹਾਂ ਭਰਾ ਕੋਲ ਆਪਣੇ, ਹੈ ਨਾ। ਯੂਰੋ ਹਮਾਰਾ ਲਾਡੋ। ਚਲੋ ਚਲੀਏ। ਤੇ ਵੀਡੀਓ ਬਣਾਓ ਨਾ, ਸਾਰੇ ਦੇਖਦੇ ਆ, ਬਲੌਗਰ ਸਾਹਿਬ ਜਾ ਰਹੇ ਆ। ਬਲੌਗਰ ਸਾਹਿਬ ਵਾਰਿੰਗ ਚੈੱਕ ਕਰੋ। ਚਲੋ ਜੀ ਹੁਣ ਅਸੀਂ ਜਾ ਰਹੇ ਹਾਂ ਭਾਜੀ ਦੇ ਨਾਲ, ਕੋਈ ਨਾ ਮੈਂ ਖੋਲ ਲਵਾਂਗਾ। ਚਲੋ ਹੈ, ਹਾਂ ਤੁਹਾਡਾ ਵਲੌਗ ਬਣਾ ਲੈਣਾ ਅੱਜ ਅਸੀਂ। ਪਰਸੋਂ ਕਿੱਥੇ ਸੀਗੇ ਯਾਰ? ਮੈਂ ਪਰਸੋਂ ਗਿਆ ਸੀ ਪ੍ਰੋਗਰਾਮ ਦੇ। ਪਰਸੋਂ ਕੋਈ ਪ੍ਰੋਗਰਾਮ? ਮੈਂ ਕੱਲ੍ਹ ਦੇਖੀਏ ਕਿਹੜੀ ਜਗ੍ਹਾ ਸੀ ਯਾਰ? ਤਿਲਕ ਨਗਰ, ਤਿਲਕ ਨਗਰ, ਹਾਂ। ਤੁਸੀਂ ਤੇ ਮਾਰਤਾ ਸਾਨੂੰ। ਅੱਛਾ ਏਸੀ ਇੱਧਰ ਲੱਗਣਾ, ਥਕਾਤਾ ਅੱਜ ਚੌਥੇ ਫਲੋਰ ਤੇ ਬੜੇ ਦਿਨਾਂ ਬਾਅਦ ਚੜੇ ਹਾਂ। ਅੱਛਾ ਇੱਥੋਂ ਆਏਗਾ ਭਾਈ ਜਿੱਦਾਂ ਆ ਰਿਹਾ? ਇਹ ਤੇ ਭਰਾ ਦਾ ਬਣ ਗਿਆ। ਹਾਂ ਥੱਲੇ ਦੇਖ ਰਹੇ ਹੋ? ਆਹੋ ਬੀਮ ਹੈ ਗਾ ਜਿਹੜਾ ਜਾ ਰਿਹਾ। ਹਾਂ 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 ਉਹ ਲੈਂਟਰ ਤੋਂ ਥੱਲੇ ਹੀ ਬਸ, ਮਤਲਬ ਉੱਥੇ ਜਿੱਦਾਂ ਇੱਧਰ ਲੱਗਾ ਸੈਂਟਰ ਜਿੱਦਾਂ ਹੀ ਲੱਗਾ ਭਾਈ। ਜਾਮ ਹੀ ਜਾਮ ਲੱਗ ਗਿਆ ਆਪਣੇ ਰੋਡ ਤੇ, ਲੈ ਜਾਮ ਨੇ ਚੱਕ ਜਾ ਕੂੜਾ ਨਹੀਂ ਚੱਕੇ ਗਿਆ ਪੂਰਾ। ਆਓ ਜੀ, ਕਿਆ ਹਾਲ ਹੈ ਅਨਿਕੇਤ ਜੀ, ਚਮਕ ਰਹੇ ਹੋ ਅੱਜ ਤੋਂ, ਹੈਂ
मैं गया था वो सर्किट दे आया मैं उसको भाई को। कब तक देगा? अभी भाई उसका फोन आया था वो अनिकेत जी लग गए काम ते हुण असी कोयल लेके आए हैं नवी हैरी नवी कोयल ठीक है जी ते इहनू हुण चेंज करांगे ते हुण इह जिहड़ा हैडर हुंदा इहनू कहिंदे हैडर इह हैडर चेंज करके आपां ओवले एसी ओवले कोयल च लगावांगे। करो भाई बत्ती उत्ती चालू मुंडा जाने बचाना ये लग रहा केड़ा गोगी पाजी दा डॉन वाहेगुरु जी का खालसा वाहेगुरु जी की हाल है बैठो फिर मैं क्या 5:30 बज गए मैं क्या लंच वंच कर लिए गोगी भाई नु बुला लिए है साडा लंच हो गया और की खाओगे बर्गर खाओगे जो तुसी खाओ वो दसो मैं जो मर्जी खवा दा तुसी की खाओगे दसो बर्गर बर्गर बनवांदे आ जी यार है ना राहुल मोमोज वाले भाई दो बर्गर लगा दे बड़े वाले 20-20 वाले बढ़िया से मलाई मार के ठीक है चौमिन लगा दियो बंद गोभी मत लगाइयो है ना बंद गोभी में मैंने सुना कीड़े होते हैं यार और मेयोनीज मत डालियो ठीक है भाई भाई रोल यार भाई एक रोल यार मेरा भी कर दे यार ये ले 10 रुपये और ले ले चालू तो करो चालू है भाई मुंडा कहता मेरी वीडियो बनाओ आप बन रहे साढ़े बर्गर देख डबल प्याज डबल टमाटर डबल खीरा डबल टिक्की पैक कर दियो भाई हैं ओ भाई हाँ जी खालसा जी हेलो जी बर्गर ऐसा डा हुण लंच होएगा जी 5:30 बजे गोगी भाजी भी कहन के कि में रह लेंदे हैं ओके हाँ तो लिए यार एक मिनट आया जरा ओके वाहेगुरु जी का खालसा जी की फतेह मिलते हैं कल ओ जाना फिर किधर कह रहे हैं मैं गीता कलोनी आज है देखदा की है कर लांगे पैरा ठीक है चलो भाई गोगी भाजी तो चले गए जी ते हुण वज गए जी 7:10 हो गए आ 5 बजे गोगी भाजी आए थे आपां खादा पीता इतने इंजॉय किया गल्लां बातां मारियां इधर उधर दियां फजूल दियां
ਪਤਾ ਨਹੀਂ ਕਿੱਧਰ ਕਿੱਧਰ ਦੀ ਗੱਲਾਂ ਕੱਟੀਆਂ ਹੋਈਆਂ ਪਈਆਂ ਸੀਗੀਆਂ ਸਾਡੇ ਕੋਲ, ਅਤੇ ਅਸੀਂ ਗੱਲਾਂ ਵੱਲਾਂ ਕਰਕੇ ਹੁਣ ਫ੍ਰੀ ਹੋਏ ਹਾਂ। ਹੁਣ ਮੈਂ ਅਖਾੜੇ ਜਾਵਾਂ, ਉਗਰਾਹੀ 'ਤੇ ਜਾਣਾ ਉਸਤਾਦ ਜੀ ਦੇ ਘਰ, ਜਾਂ ਦੁਕਾਨ 'ਤੇ ਰਹਿ ਕੇ ਕੰਮ ਕਰਾਂ। ਕੰਫਰਮ ਹੋ ਨਹੀਂ ਰਿਹਾ ਮੈਨੂੰ ਕੀ ਕਰਾਂ, ਸਮਝ ਨਹੀਂ ਆ ਰਿਹਾ। ਮੈਂ ਸੋਚ ਰਿਹਾ ਉਸਤਾਦ ਜੀ ਵੱਲ ਚਲੀਏ ਆਪਾਂ, ਹੈ ਨਾ, ਚਲੀਏ ਫਿਰ ਘੁੰਮਾ ਲਈਏ ਤੁਹਾਨੂੰ ਉਗਰਾਹੀ 'ਤੇ, ਚਲੀਏ ਫਿਰ, ਤੁਸੀਂ ਦੱਸੋ ਚਲੀਏ। ਚਲੋ ਫਿਰ, ਚਲੋ, ਤੁਹਾਡੀ ਹਾਂ 'ਚ ਸਾਡੀ ਹਾਂ ਹੈ, ਠੀਕ ਹੈ, ਚੱਲਦੇ ਹਾਂ ਉਸਤਾਦ ਜੀ ਵੱਲ, ਕੰਮ ਕੁੰਮ ਕਰਾਂਗੇ ਹੁਣ ਕੱਲ੍ਹ, ਛੁੱਟੀ ਇੰਨੀ ਮਾਰਾ ਮਾਰੀ ਨਹੀਂ ਹੈ, ਅਸੀਂ ਕਿਸੇ ਦੇ ਕਰਜ਼ੇ ਨਹੀਂ ਦੇਣੇ। ਓਏ ਕਰਜ਼ੇ ਦੇਣੇ ਯਾਰ, 5 ਲੱਖ ਰੁਪਇਆ ਦੇਣਾ ਮੈਂ ਕਿਸੇ ਦਾ, ਐਂ ਨਹੀਂ ਕਹਿਣਾ ਵੀ ਕਰਜ਼ੇ ਨਹੀਂ ਦੇਣੇ, ਦੇਣੇ ਬੜਿਆਂ ਦੇ ਆ। ਚਲੋ ਲਾਈਟ ਵੀਟ ਬੰਦ ਹੋ ਗਈ, ਬੋਰਡ ਅੰਦਰ ਕਰੀਏ ਅਤੇ ਚੱਲੀਏ ਆਪਾਂ। ਚਲੋ ਜੀ। ਹਾਂਜੀ, ਮੈਂ ਪਹੁੰਚ ਗਿਆ ਜੀ ਅਖਾੜੇ, ਅਤੇ ਅਖਾੜੇ ਹਾਲੇ ਕੋਈ ਆਇਆ ਨਹੀਂ ਇੱਥੇ, ਤਾਂ ਉਸਤਾਦ ਜੀ ਦੇ ਨਾਲ ਉਹ ਕਮਲ ਸੀਗਾ, ਕਮਲ ਨਾਲ ਗੱਲ ਹੋਈ ਸੀ, ਕਹਿੰਦਾ ਉਗਰਾਹੀ ਜਿਹੜੀ ਹੈ ਨਾ ਕ੍ਰਿਸ਼ਨਾ ਨਗਰ ਦੀ ਹੈ, ਅਤੇ ਕ੍ਰਿਸ਼ਨਾ ਨਗਰ ਦੀ ਉਗਰਾਹੀ ਹੈ, ਅਤੇ ਇੱਥੇ ਹੀ ਆ ਜਾਣਾ ਸਾਰਿਆਂ ਨੇ, ਅਤੇ ਮੈਂ ਅਖਾੜੇ ਹੀ ਆ ਗਿਆ ਹਾਂ, ਵੇਟ ਕਰ ਰਿਹਾ, ਆ ਜਾਣ ਤਾਂ ਫਿਰ ਮਿਲਦੇ ਹਾਂ, ਉਸਤਾਦ ਜੀ ਨੂੰ ਦਰਸ਼ਨ ਕਰਦੇ ਹਾਂ, ਅਤੇ ਦੇਖਦੇ ਹਾਂ ਕਿੱਧਰ ਦੀ ਉਗਰਾਹੀ ਹੈ ਅਤੇ ਕੀ। ਉਸਤਾਦ ਜੀ ਆ ਗਏ ਜੀ ਸਾਡੇ, ਵਾਹ ਵੀ ਵਾਹ ਜਵਾਨਾ ਵਾਹ, ਬਹੁਤ ਸੁੰਦਰ ਕਿਰਪਾਨ ਘੁਮਾਈ ਜਾ ਰਹੀ ਹੈ, ਸਿੰਗਲ ਕਿਰਪਾਨ, ਸ਼ਾਬਾਸ਼ੇ। ਖਾਲਸਾ ਜੀ ਕੀ ਹਾਲ ਹੈ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਅਨਮੋਲ ਸਿੰਘ ਜੀ ਚੜ੍ਹਦੀ ਕਲਾ, ਕਿਰਪਾ ਮਹਾਰਾਜ ਕੀ। ਕਾਲ ਕਿਰਪਾਨ ਅਤੇ ਬਰਛੇ ਦੀ ਫਾਈਟ, ਹੋਰ ਰਾਜਨ ਭਾਅ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਸਾਡੇ ਰਾਜਨ ਭਾਅ ਜੀ ਆਏ, ਸਾਡੇ ਸਬਸਕ੍ਰਾਈਬਰ ਸਾਡੇ ਨਾਲ ਵੀਡੀਓ ਕਾਲ ਤੇ ਗੱਲ ਕਰ ਰਹੇ ਆ, ਵੀ ਦੇਖ ਲਓ, ਜਲੰਧਰ ਤੋਂ ਜੀ ਕਾ ਖਾਲਸਾ ਜੀ ਫਤਿਹ। ਕਿਤੇ ਨਹੀਂ, ਚਲੋ ਜੀ ਛੁੱਟੀ ਹੋ ਗਈ ਹੈ, ਉਸਤਾਦ ਜੀ ਜਾ ਰਹੇ ਆਪਣੇ ਘਰ। ਚਲੋ ਗਾਈਜ਼ ਚਲੀਏ। ਬਾਈ ਜੋ ਵੀ ਬਣਾਓਗੇ ਚੀਜ਼ ਬੜੀ ਘੱਟ ਪਵਾਉਣਾ ਉਹ 'ਚ, ਮੇਰੇ ਲਈ ਚੀਜ਼ ਵਾਲਾ ਨਹੀਂ ਖਾਣਾ ਆਪਾਂ। ਆ ਚੱਕੋ ਜੀ, ਆਪਾਂ ਲਿਆ ਰੋਟੀ, ਮਾਤਾ ਨੇ ਬਣਾਈ ਸੀ ਥੱਲੇ ਆਲੂ ਗੋਭੀ, ਆਈਓ ਖਾਵਾਂਗੇ ਆਪਾਂ ਤੇ ਅੱਜ। ਹਾਂਜੀ, ਅਤੇ ਆਪਾਂ ਹੁਣ ਕਰਾਂਗੇ ਜੀ ਡਿਨਰ, 11:15 ਹੋ ਚੁੱਕੇ ਆ, ਅਤੇ 11:15 ਸਾਨੂੰ ਕਿਉਂ ਵੱਜ ਗਏ ਤੁਹਾਨੂੰ ਪਤਾ ਲੱਗ ਹੀ ਗਿਆ ਹੋਏਗਾ ਵੀਡੀਓ ਵਿੱਚ, ਅਤੇ ਅਨਮੋਲ ਸਿੰਘ ਨੇ ਸਾਨੂੰ ਪਾਰਟੀ ਦੇ ਦਿੱਤੀ ਛੋਟੀ ਜਿਹੀ।
ਤੇ ਆਪਾਂ ਚਲੇ ਗਏ ਸੀਗੇ ਬਰਗਰ ਸਿੰਘ ਵਾਲੇ ਕੋਲ, ਉੱਥੋਂ ਬਰਗਰ ਵਗੈਰਾ ਖਾਧੇ, ਬਰਗਰ ਵਗੈਰਾ ਖਾ ਕੇ ਪੈਪਸੀ ਉਪਸੀ ਪੀ ਕੇ ਹੁਣ ਆ ਗਏ ਸੀ ਘਰ। ਘਰ ਆਇਆ ਤੇ ਮੰਮੀ ਕਹਿੰਦੀ ਨਾ ਰੋਟੀ ਬਣਾਈ ਹੋਈ ਹੈ ਤੇਰੀ, ਹੈਨਾ? ਮੈਂ ਕਿਹਾ ਹੁਣ ਰੋਟੀ ਤਾਂ ਖਾਣੀ ਪੈਗੀ, ਨਹੀਂ ਤਾਂ ਗਾਲਾਂ ਖਾਣੀਆਂ ਪੈਣਗੀਆਂ। ਦੋ ਚੀਜ਼ਾਂ ਨੇ ਖਾਣ ਲਈ, ਜਾਂ ਤਾਂ ਗਾਲਾਂ ਮਾਰੀਆਂ ਜਾਂ ਮਾਰੇ ਹੱਥ ਦੀਆਂ ਰੋਟੀਆਂ, ਹੈ ਨਾ? ਅਤੇ ਰੋਟੀਆਂ ਖਾ ਲਓ, ਜ਼ਿਆਦਾ ਵਧੀਆ। ਅਤੇ ਮੈਂ ਵੀ ਉਹੀ ਕਰਨ ਲੱਗਾ, ਰੋਟੀਆਂ ਖਾਵਾਂ, ਠੀਕ ਹੈ ਜੀ? ਅਤੇ ਮੈਂ ਤੁਹਾਨੂੰ ਮਿਲੂੰਗਾ। ਬਾਕੀ ਪ੍ਰਤਾਪ ਨੇ ਆਉਣਾ ਸੀ ਅੱਜ ਸ਼ਾਮੀ, ਆ ਜਾਣਾ ਸੀਗਾ, ਪਰ ਉਹ ਨਿਕਲੇ ਨਹੀਂ ਅੱਜ ਕਿਸੇ ਕੰਮ ਵਾਸਤੇ ਹੀ, ਅਤੇ ਨਾਨੀ ਵਾਲੀ ਰੁਕ ਗਏ ਅਤੇ ਸਵੇਰੇ ਆਉਣਗੇ। ਔਰ ਕੱਲ੍ਹ ਪ੍ਰਤਾਪ ਦਾ ਜਿਹੜਾ ਰਿਜ਼ਲਟ ਵੀ ਆਉਣਾ, ਅਤੇ ਰਿਜ਼ਲਟ ਮੈਨੂੰ ਤਾਂ ਲੱਗਦਾ ਨਹੀਂ ਕੁਛ ਖਾਸ ਆਉਣ ਵਾਲਾ ਪ੍ਰਤਾਪ ਦਾ, ਕਿਉਂਕਿ ਪ੍ਰਤਾਪ ਫਸਟ ਟਰਮ ਵਿੱਚ ਆਈ ਸੀ ਥਰਡ, ਸੈਕਿੰਡ ਟਰਮ ਵਿੱਚ ਆਈ ਸੀ ਫਸਟ, ਅਤੇ ਹੁਣ ਜਿਹੜਾ ਲਾਸਟ ਟਰਮ ਸੀਗਾ ਥਰਡ ਟਰਮ, ਅਤੇ ਇਹਦੇ ਵਿੱਚ ਪ੍ਰਤਾਪ ਦੀ ਤਬੀਅਤ ਖਰਾਬ ਹੋ ਗਈ ਸੀ, ਅਤੇ ਉਹਦੇ ਕਰਕੇ ਜੋ ਪ੍ਰਤਾਪ ਦੇ ਦੋ ਪੇਪਰ ਵੀ ਮਿਸ ਹੋਏ, ਸਕੂਲ ਵਾਲਿਆਂ ਨੇ ਲੈ ਲਏ ਸੀ ਦੁਬਾਰਾ, ਮਤਲਬ ਆਪਾਂ ਜਦੋਂ ਠੀਕ ਹੋਈ ਆ ਉਹਦੇ ਬਾਅਦ ਪੇਪਰ ਪ੍ਰਤਾਪ ਦੇ ਦਵਾਤੇ ਸੀਗੇ, ਪਰ ਮੈਨੂੰ ਲੱਗਦਾ ਨਹੀਂ ਪ੍ਰਤਾਪ ਇਸ ਵਾਰ ਕੁਛ ਆਏਗੀ, ਕੋਈ ਰੈਂਕ ਆਏਗੀ ਨਹੀਂ ਆਏਗੀ, ਪਾਸ ਤਾਂ ਹੋ ਹੀ ਜਾਏਗੀ, ਹੈ ਨਾ? ਪਾਸ ਤਾਂ ਬੱਚਾ ਹੋ ਹੀ ਜਾਂਦਾ। ਬਾਕੀ ਦੇਖਦੇ ਹਾਂ ਕੱਲ੍ਹ ਰਿਜ਼ਲਟ ਵਿੱਚ ਕੀ ਆਉਂਦਾ ਪ੍ਰਤਾਪ ਦਾ, ਤੁਸੀਂ ਵੇਟ ਕਰੋ ਅਤੇ ਮੈਂ ਵੀ ਵੇਟ ਕਰਾਂਗਾ, ਸਾਰੇ ਫਿਰ ਦੇਖਦੇ ਹਾਂ ਅਤੇ ਪ੍ਰਤਾਪ ਕੀ ਗੁਲ ਖਿਲਾ ਕੇ ਆਉਂਦੀ ਹੈ। ਬਾਕੀ ਹੁਣ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ, ਹੁਣ ਕਰਾਂਗੇ ਆਰਾਮ, 11:15 ਹੋ ਗਏ, ਫਿਰ ਸਵੇਰੇ ਆਪਾਂ ਉੱਠ ਕੇ ਫਿਰ ਉਹੀ ਕੰਮ ਵੂੰਮ ਕਰਨੇ ਆ, ਇੱਕ ਦੋ ਕੰਮ ਆਏ ਪਏ ਆ ਉਹ ਕਰਨੇ ਆ, ਅਤੇ ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ, ਮਿਲਦੇ ਰਹਾਂਗੇ, ਓਕੇ ਫਿਰ, ਬਾਏ ਬਾਏ।